हाँ जी थे लकड़ा जी ना तोल के लाद लिया और गर्मी कोई इन्नी ज्यादा है ना और सारिया लकड़ा जी इतने पिछे जाना खुरजी च पा ली और खुरजी भी जी गई है मेरी टुट ऐसा तू जाना खुरजी टुट गई है दुआ कराया घरे खैर सलामती जी ना पहुंच जावा दर्द का अवसर लग रहा रस्ते लकड़ा खिले ना जा हाँ जी अलहमदुल्ला घरे जाए ना पहुंच के वो थोड़े बहुत जो है ना ठीक है ना बहुत ठंडे ठंडे मौसम में चावन दे हाँ जी अम्मी पूरा हो के हूँ अस चले घर वापस और इधरों जो आया पिंड वाली साइड वालों क्योंकि बेगम साहब उन्होंने कहा कि सिस्टर ने जो है बेगम साहब सिस्टर उन्होंने काफ़ी सारे दिन हो गए मतलब बिना ढेर हो गया गया उधरों जो है हो लीए तो असं जो है पिछले रात वो आ रहे हैं और माशाल्लाह और बारिशों के नाल ना सब्जा ही सब्जा और कितना प्यारा जैना पिंड लग रहा क्या बात बिस्मिल्लाह रहमान रहीम अस्सलाम वालेकुम दुआ करना मेरे तमाम बैन भी जिते रहे खुश रहने बाद रहे हमेशा से मुस्कुराने अल्हम्दुलिल्लाह मैं बिल्कुल ठीक ठाक हाँ और माशाल्लाह आसमान जो है ना सारा ही समझ लो कि बिक गया रोल तो बेंगन के लेस थोड़े बहुत जो पैने बाकी चिप्स भी जो सारी बिक गई आलू वाली और पकौड़े भी अल्हम्दुलिल्लाह जो तकरीबन बिक ही गए बस 10 रुपए जो पे ने और रोल भी जो अद्धा पैकेट बिक गया अद्धा पैकेट जो रह गया और दूसरा जेना ए बेंगन जो बनाए से मैं 10 जिंदा चु 6 बिक गया 4 पे ने और लेस भी तकरीबन जो अद्धे बिक गए और पापड़ अज नवे ताजे बनाए कौन सी कल वाले सी अद्धी परात अलहमदुल्ला सारे जो वेगे ना थोड़े जे जो पापड़ ही रह गए हैं बाकी माशाल्लाह जो जी ना सेल वगैरह जी ना काफ़ी सारी हुई है माशाल्लाह इंशाल्लाह आज टाइम ना समान जो वेग गया कल ही टाइम ना वेग गया कल तो वैसे समान हा ही थोड़ा लेकिन जोड़ा ना परसों समान लेट बिकया कि अज अल्लाह पाक का लख लख शुक्र है सारा समान जो अलहमदुल्ला टाइम ना वेग गया बस 15-20 मिनट तक जो पिछला समान वगैरह जो ना ये वेग जाना इन शाला उस तो बाद जावे शहर समान वगैरह जो लैवे एक लकड़ा जी कल 10 किलो लैन दिया बहुत ज्यादा जो अच्छी परेशानी हुई है समान वगैरह जो बनान लगे हैं इस करके और दूसरा जो अच्छ सुखिया लकड़ा जी लैवे लेकिन हूँ समान वगैरह 10-15 मिनट तक विक जाता है पहले जाना अम्मीपुर हो के फिर बेगम साहब बच्चों घर छड़ा उस तो बाद शहर जाना लकड़ा भी लैनिया आलू खत्म हो भी लैने और दूसरा जो होर कोई माड़ा मोटा जो मसाला वगैरह पालक हो गई धनिया हो गया ये चीज़ा जीडिया लैनिया ने और मौसम माशाल्लाह जेना बहुत प्यारा बनया हुआ ठंडा मौसम बदल वगैरह फिर जेना काफ़ी सारे जेना आ रहे हैं शायद 12 शायद शाम तक जेना फिर आ गए हाँ जी तो समान जो है माशाल्लाह तकरीबन विकिया खोता बेंगन जो है दो और वेग गए और चिप्स वगैरह जो भी वेग गया रोल भी जो को 3-4 वेग गए और पकौड़े जो पैसे 10 रुपए के जो भी वेग गए बस हूँ आ रोल रह गए 2, 4, 6, 8 रोल रह गए और 2 बेंगन और आ थोड़े जो बेंगन की लेस पे ने बस बाकी समान सारा ही खत्म हो गया बस ये वेच के फिर जो समान पूजने और पहले जाना सारे पहले लकड़ा जो लैमना क्योंकि नाल हूँ बच्चों तो बेगम साहब लै जाने तो लकड़ा नहीं आनियाँ तो पहले लकड़ा लैमने लकड़ा घरे रख के फिर जाना फैमिली सारी जन जावे मी पूरा शाम तक पवाने फिर जाना वापसी आ जाएंगे हूँ जाना मैं समान वगैरह वेच जाना सारा पहले दुकान पहुंच फिर अंदर लै जाने हाँ जी तो अलहमदुल्ला समान जो सारा वेच गया और एक बेंगन जो साबत बचे से घरे रख लिया मैं शाम जो रोटी ना खा लवेंगे तो दूसरा जो रोल जो 2 बचे से एक नुमान ने खा लिया एक बेगम साहब ने जो खा लिया तो मैं भी हूँ चलिया सारा पहले मैं लकड़ा जी ले आवा हाँ जी बिस्मिल्लाह रहमान रहीम अस्सलाम वालेकुम हाँ और इन्हू बड़ी जल्दी आ सेल गिनन दी हां सेल के लिए छापर रखा है हां ए ठीपे वास्ते छापर लेवे नी खुल नहीं कोई नहीं ओ खोल और जी मैं सारन पहले जेडी की ना सेल हुनो गिन लवा बिस्मिल्लाह रहमान रहीम और सेल जेड़ा ना ज्यादा होंदी है चिप्स ना चिप्स जेड़ी ना मैं लेट हो खोती सिर्फ 2 पूर बनाए हाँ ठीक है
ਪੈਣ ਆ ਚੋਕ ਤੇ ਪਾ ਲੈ ਸਾਰਾ ਇਸ ਨਹੀਂ ਬਣੇ ਉਹ ਸੇਕਾ ਵਗੈਰਾ ਜੇ ਇਹਨਾਂ ਬਹੁਤ ਬਣਿਆ ਖੁੱਤਾ ਉਹ ਸੇਲ ਜੇ ਇਹਨਾਂ ਗਿਣਿਆ ਕਿੰਨੀ ਹੋ ਗਈ और आज पहला दिन सी बैंगन जो मैंने दिते ने सस्ते क्योंकि पिछले जो दुकान तो मैंने बैंगन सस्ते मिले से शुक्र अल्लाह का समझ लो क्या दो बचे दस पीस सारे जो बनाए से विके ने अपने 180 रुपये का 9 पीस एक पीस जो बच गया 20 रुपये का पीस जो बेचा से मैं मतलब जो पिछले बैंगन पैन ना मेरे को मुनाफे के पैन जो मतलब कच्चे बैंगन पैन वो मुनाफे के पैन मोल पूरा हो गया समझ लो ਕੁਲੇਜ ਨਾਲ ਵੇਖੇ ਸੀ ਬੈਂਗਣਾ ਦੇ ਕਿਉਂਕਿ 250 ਰੁਪਏ ਦਾ ਜਿਹੜਾ ਸ਼ਾਪਰ ਮਿਲਿਆ ਸੀ ਮੈਨੂੰ ਵੱਡਾ ਜੀ ਗਰਮੀ ਲੱਗ ਰਹੀ ਹੈ ਪਸੀਨੇ ਪਸੀਨੇ ਹੋਇਆ ਯਾਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਅਠੱਤੀ ਅਠਤਾਲੀ ਅਠਵੰਜਾ ਅਤੇ 500 ਇੱਕ ਹਜ਼ਾਰ 80 ਰੁਪਈਆ ਜਿਹੜੀ ਨਾਲ ਸੇਲ ਹੋਈ ਆ ਸ਼ੁਕਰ ਅਲਹਮਦੁਲਿਲਾ ਜੀ ਤੇ ਮੋਟਰਸਾਈਕਲ ਜਿਹੜਾ ਨਾ ਬਾਹਰ ਕੱਢ ਲਿਆ ਔਰ ਖੁਰਜੀ ਜਿਹੜੀ ਨਾਲ ਲੱਦ ਲਈ ਆ ਇਨਸ਼ਾਅੱਲਾ ਸੁਣੇ ਲੈਣ ਯਾਦ ਕਰੀ ਚੱਲੇ ਹਾਂ ਸਾਰਾ ਤੇਲ ਲੱਕੜਾਂ ਜਿਹੜੀ ਨਾ ਉਹ ਲਾਇਆ ਹੋਇਆ ਜੀ ਤਾਂ ਅਲਹਮਦੁਲਿਲਾ ਲੱਕੜਾਂ ਵਾਲੇ ਟਾਲ 'ਤੇ ਜਿਹੜੇ ਨਾ ਪਹੁੰਚ ਗਏ ਔਰ ਇਹ ਵਾਲੀ ਜਿਹੜੀ ਨਾ ਪਈਆਂ ਨੇ ਗਿੱਲੀਆਂ ਇਹ ਵਾਲੀ ਜਿਹੜੀ ਨਹੀਂ ਚੱਕਣੀਆਂ ਉਹ ਅੱਗੇ ਜਿਹੜੇ ਨਾ ਸੁੱਕਾ ਮਾਲ ਪਿਆ ਉੱਥੋਂ ਜਿਹੜਾ ਪਹਿਲੇ ਜਿਹੜਾ ਉੱਪਰੋਂ ਇੱਥੇ ਥੱਲੇ ਲਾਵਾਂਗੇ ਥੱਲੋਂ ਚੱਕ ਕੇ ਜਿਹੜੇ ਨਾ ਫਿਰ ਉਹ ਬਾਹਰ ਲੈ ਕੇ ਜਾਵਾਂਗੇ ਉੱਥੋਂ ਤੋਲ ਕੇ ਫਿਰ ਮੋਟਰਸਾਈਕਲ 'ਤੇ ਜਿਹੜੇ ਲੱਦਾਂਗੇ ਲੇਕਿਨ ਇੱਥੋਂ ਜਿਹੜੇ ਮੈਨੂੰ ਤਕਰੀਬਨ 10-15 ਮਿੰਟ ਲੱਗ ਜਾਣੇ ਨੇ ਇੱਥੋਂ ਜਿਹੜੇ ਨਾ ਮਾਣ ਲੱਕੜਾਂ ਦੇ ਲਾਉਂਦਿਆਂ ਲਾਉਂਦਿਆਂ ਅਤੇ ਇਨਸ਼ਾਅੱਲਾ ਲੱਕੜਾਂ ਜਿਹੜੀਆਂ ਨੇ ਮੈਂ ਲਾ ਲਵਾਂ ਤੋਲ ਲਵਾਂ ਫਿਰ ਤੁਹਾਡੇ ਨਾਲ ਗੱਲ ਹੁੰਦੀ ਕਿਉਂਕਿ ਗਰਮੀ ਵੀ ਕਾਫੀ ਸਾਰੀ ਆ ਔਰ ਇਹ ਕੰਮ ਵੀ ਕਾਫੀ ਸਾਰਾ ਕਿਉਂਕਿ ਜੁੜੀਆਂ ਹੀ ਹੁੰਦੀਆਂ ਨੇ ਗੱਥੀਆਂ ਜੀਆਂ ਉੱਪਰ ਜਿਹੜੇ ਨਾਲ ਮਤਲਬ ਕਿ ਜ਼ਿਆਦਾਤਰ ਆ ਛਿਲਕੇ ਵਗੈਰਾ ਜਿਹੜੇ ਨਾਲ ਪਏ ਹੁੰਦੇ ਨੇ ਇਹੋ ਜਿਹੇ ਅਤੇ ਵਿੱਚੋਂ ਜਿਹੜੇ ਨਾਲ ਲੱਕੜਾਂ ਜਿਹੜੀਆਂ ਨੇ ਖਿੱਚਣੀਆਂ ਨੇ ਅਤੇ ਇਨਸ਼ਾਅੱਲਾ ਸਾਰਿਆਂ ਤੋਂ ਪਹਿਲਾਂ ਜਿਹੜੇ ਮੈਂ ਲੱਕੜਾਂ ਲਾ ਲਵਾਂ ਹਾਂਜੀ ਅਤੇ ਲੱਕੜਾਂ ਜਿਹੜੀਆਂ ਨਾ ਤੋਲ ਕੇ ਲਾਦ ਲਈਆਂ ਔਰ ਗਰਮੀ ਕੋਈ ਇੰਨੀ ਜ਼ਿਆਦਾ ਹੈ ਨਾ ਔਰ ਸਾਰੀਆਂ ਲੱਕੜਾਂ ਜਿਹੜੀਆਂ ਨੇ ਇੱਥੇ ਪਿੱਛੇ ਜਿਹੜੇ ਖੁਰਜੀ 'ਚ ਪਾ ਲਈ ਔਰ ਖੁਰਜੀ ਵੀ ਜਿਹੜੀ ਨਾਲ ਗਈ ਆ ਮੇਰੀ ਟੁੱਟ ਸਾਨੂੰ ਜਿਹੜੇ ਨਾ ਖੁਰਜੀ ਟੁੱਟ ਗਈ ਆ ਦੁਆ ਕਰਿਆ ਗਰੇ ਖੈਰ ਸਲਾਮਤੀ ਜਿਹੜੇ ਨਾਲ ਪਹੁੰਚ ਜਾਵਾਂ ਡਰ ਤੱਕ ਅਫਸਰ ਲੱਗ ਰਿਹਾ ਰਸਤੇ ਲੱਕੜਾ ਕਿੱਲੇ ਨਾ ਜਾ ਹਾਂਜੀ ਅਲਹਮਦੁਲਿਲਾ ਘਰੇ ਜਿਹੜੇ ਨਾਲ ਪਹੁੰਚ ਕੇ ਔਰ ਲੱਕੜਾਂ ਜਿਹੜੀਆਂ ਨਾ ਸੁੱਕੀਆਂ ਮਿਲ ਗਈਆਂ ਔਰ ਅੱਜ ਤੁਸੀਂ ਸਮਝ ਲਓ ਕਿ ਸਾਰੇ ਸ਼ਹਿਰ ਦੀਆਂ ਲੱਕੜਾਂ ਲੈਣ ਔਰ ਆਲੂ ਲੈਣੇ ਹਨ ਉਹ ਵੀ ਨਹੀਂ ਲਏ ਲੱਕੜਾਂ ਚੋਣ ਸੁੱਕੀਆਂ ਜਲ ਗਈਆਂ ਲੱਕੜਾਂ ਜਿਹੜੀਆਂ ਨਾ ਉਹ ਲੈ ਲਈਆਂ ਔਰ ਪਹਿਲੇ ਜਿਹੜੀ ਨਾ ਮਿਲਦੀਆਂ ਨਹੀਂ ਅੱਠ 850 ਰੁਪਏ 900 ਰੁਪਏ 1000 ਰੁਪਏ ਤੂੰ ਮਾਣ ਹੁਣ ਇਹਨੂੰ ਕਰ ਦੇਣ ਵਾਲੀ ਸਰਦੀਆਂ ਹੋਣ ਆਉਣੀਆਂ ਨੇ ਕਹਿ ਰਹੇ ਲੱਕੜਾਂ ਜਿਹੜੀ ਤੁਸੀਂ ਇਕੱਠੀਆਂ ਲੈ ਕੇ ਹੁਣ ਰੱਖ ਸਕਦੇ ਨੇ ਤੁਹਾਨੂੰ ਜਿਹੜਾ 900 ਰੁਪਈਆ ਜਿਹੜਾ ਨਾ ਫਰੈਂਡਲੀ ਲਾ ਲਵਾਂਗੇ ਅਤੇ ਪਰਚੂਨ ਜਿਹੜੇ ਨਾ 1000 ਰੁਪਏ ਜਿਹੜੇ ਨਾ ਮਾਣ ਦੇ ਰਹੇ ਨੇ ਇਹ ਲਈ 20-25 ਮਾਣ ਕੋਈ ਇਕੱਠੀ ਲਵੇ ਤਾਂ 900 ਰੁਪਈਆ ਜਿਹੜੇ ਲਾਵਣਗੇ ਅਤੇ ਅੱਗੇ ਸਰਦੀਆਂ 'ਚ ਕਹਿ ਰਹੇ ਨੇ ਇਹ ਲੱਕੜ ਜਿਹੜੇ 12-1300 ਰੁਪਏ ਮਾਣ ਹੋ ਜਾਣੀਆਂ ਲੇਕਿਨ ਮੈਂ ਅੱਜ ਜਿਹੜਾ ਨਾ ਡੇਟ ਮਾਣ ਆਪਣਾ ਮੈਨੂੰ ਉਹਨਾਂ ਨੇ ਦਿੱਤਾ ਆਪਣਾ 1350 ਰੁਪਏ ਦਾ 900 ਤੋਂ ਮੈਂ ਵੀ ਲੈ ਕੇ ਆਇਆ 1000 ਰੁਪਏ ਤੂੰ ਕਹਿ ਰਿਹਾ ਔਰ ਮੈਂ ਖਿਆਲ ਪਾਣੀ ਕੀਤਾ ਦਰਵਾਜ਼ਾ ਜੇ ਨਾ ਮੈਂ ਕਿ ਬਾਕੀ ਦੀ ਗੱਲਬਾਤ ਜਿਹੜੀ ਆਣ ਕੇ ਕਰਾਂਗੇ ਕਿਉਂਕਿ ਗੱਲ ਕਰਨ ਨੂੰ ਤਾਂ ਕਰ ਬੈਠੇ ਪਹਿਲਾਂ ਜੇ ਸਮਝ ਲਓ ਕਿ ਮੈਂ ਵੀ 1000 ਰੁਪਏ ਦੀ ਹਿਸਾਬ ਨਾਲ ਜਿਹੜੀ ਉਹਨਾਂ ਨੂੰ ਕੁੱਲੀ ਖੜਾ ਸੋ ਔਰ ਮੈਂ ਕਿਹਾ ਇਕੱਠੀਆਂ ਲੈ ਲਵਾਂਗੇ ਤਾਂ 900 ਲਾ ਲਵਾਂਗੇ ਮੈਂ ਕਿਹਾ ਇਕੱਠੀਆਂ ਲੈ ਲਵਾਂਗਾ ਇਹ ਵੀ 900 ਦੇ ਹਿਸਾਬ ਨਾਲ ਪੈਸੇ ਲੈ ਲਓ 150 ਬਚ ਗਿਆ ਔਰ ਕੋਲੋਂ ਜੇ ਨਾ ਪੈਸੇ ਵਗੈਰਾ ਫਿਰ ਮੈਂ ਜੇ 150 ਮਣ ਲੈ ਲਿਆ ਮੈਂ ਕਿਹਾ ਚਲੋ 900 ਮਿਲ ਰਹੀਆਂ ਨੇ ਇੱਧਰ ਹੀ 80 ਪਾ ਲਈਆਂ ਇੱਧਰ ਹੀ ਪਾ ਲਈ ਮੈਂ ਹੁਣ 4-5 ਦਿਨ ਜਿਹੜੀਆਂ ਨਾ ਇਹ ਖਤਮ ਨਹੀਂ ਹੋਣਗੀਆਂ ਕੱਲ ਵਾਲੀ ਲੱਕੜਾਂ ਨੇ ਪਰੇਸ਼ਾਨ ਹੀ ਬਹੁਤ ਕੀਤਾ
ਵਜਨ ਯਾ ਫਾਤਮਾ ਮੈਂ ਤੇ ਲਕੜਾ ਸਿੱਖੋ ਬੋਤਲ ਚਾਉਂ ਜਲਦੀ ਚਾਲ ਔਰ ਲਕੜਾ ਤਾਂ ਸਫੈਦਾ ਇਹਨੂੰ ਜਿਆ ਗੁਣ ਵੀ ਨਹੀਂ ਲੱਗਦਾ ਸਰਦੀਆਂ ਵਾਸਤੇ ਕੋ 20 ਇੱਕ ਮਣ ਆ ਜਾਵਣ ਨਾ ਤਾਂ ਲੱਗ ਮੌਤ ਜਾਵੇ ਟੈਨਸ਼ਨ ਵਗੈਰਾ ਲਕੜਾ ਨੂੰ ਦੇਖ ਸਾਈਡ ਟੈਨਸ਼ਨ ਖਤਮ ਹੋ ਗਈ ਔਰ ਮੈਂ ਲਕੜਾਂ ਜਿਹੜੀਆਂ ਇਨਸ਼ਾਅੱਲਾ ਲਾ ਲਾਂ ਔਰ ਜੀ ਲਕੜਾਂ ਜਿਹੜੀਆਂ ਅਲਹਮਦੁਲਿਲਾ ਸਾਰੀਆਂ ਜਿਹੜੀਆਂ ਲਾ ਲਈਆਂ ਸਾਰਿਆਂ ਤੋਂ ਜਿਹੜਾ ਨਾ ਮੂੰਹ ਧੋ ਲਈਏ ਤੇ ਮੂੰਹ ਅੱਜ ਜਿਹੜਾ ਨਾ ਧੋ ਲਿਆ ਔਰ ਬੱਦਲ ਜਿਹੜਾ ਨਾ ਕਾਫੀ ਜ਼ਿਆਦਾ ਆ ਰਿਹਾ ਹੈ ਸਾਈਡ ਲੋ ਮੈਂ ਚੰਗਾ ਰਹਿ ਗਿਆ ਟਾਈਮ ਨਾਲ ਲੱਕੜਾਂ ਵਗੈਰਾ ਜਿਹੜੀਆਂ ਲੈ ਕੇ ਆ ਗਿਆ ਅੰਦਰਲੀ ਸਾਈਡ ਤੋਂ ਸਾਹਮਣੇ ਜਿਹੜਾ ਨਾ ਬੱਦਲ ਬਹੁਤ ਆ ਰਿਹਾ ਇੱਥੋਂ ਜਿਹੜਾ ਨਾ ਸਾਹਮਣੇ ਸਾਰਾ ਬੱਦਲ ਹੀ ਬੱਦਲ ਜਿਹੜਾ ਨਾ ਆ ਰਿਹਾ ਔਰ ਬਾਰਿਸ਼ ਕਨਫਰਮ ਅੱਜ ਜਿਹੜੀ ਨਾ ਆਵੇਗੀ ਅੱਛਾ ਕੀਤਾ ਮੈਂ ਖਾਲੀਆਂ ਵਗੈਰਾ ਜਿਹੜੀਆਂ ਨਹੀਂ ਪੂਰੀਆਂ ਨਹੀਂ ਤਾਂ ਹੁਣ ਮੈਂ ਖਾਲੀਆਂ ਵਗੈਰਾ ਜਿਹੜੀਆਂ ਪੂਰੀਆਂ ਲੱਗਿਆ ਸੀ ਟਾਈਮ ਨਾਲ ਮਿਲ ਲਓਗੇ ਐ ਲੀਆਂ ਅੱਛਾ ਅੰਮੀ ਅਬੂਰਾਂ ਨਾਲ ਭਾਓ ਲੱਗੀਏ ਠੀਕ ਹੈ ਨਾ ਕਿਉਂਕਿ ਉਹ ਵੀ ਗਏ ਹੁਣ ਸ਼ਹਿਰ ਬਾਈ ਅਹਿਮਦ ਅਲੀ ਅਤੇ ਅੰਮੀ ਅਤੇ ਭਾਬੀ ਹੋਰੀ ਅਤੇ ਪਾਣੀ ਲੈ ਆਉਂਦੇ ਨੇ ਬੜੀ ਮਿਹਰਬਾਨੀ ਫਿਰ ਜਾਣ ਉੱਧਰੋਂ ਹੋ ਕੇ ਉਸ ਤੋਂ ਬਾਅਦ ਜਿਹੜਾ ਨਾ ਆਪਾਂ ਵਾਪਸੀ ਆਣ ਕੇ ਰੋਟੀ ਸਾਲਾਂ ਜਿਹੜਾ ਬਣਾਉਣਾ ਉਹਨੇ ਬਣਾ ਲਈ ਸਾਂ ਠੀਕ ਹੋ ਗਿਆ ਆਲੂ ਬੈਂਗਣ ਬਣਾ ਲਓ ਅੱਛਾ ਸਾਲਣ ਬਣੇਗਾ ਇਨ ਸ਼ਾਅੱਲਾ ਇੱਕ ਬੈਂਗਣ ਉਸ ਪਿਆ ਤਲਿਆ ਹੋਇਆ ਵੀ ਨਾਲ ਹੋ ਜਾਵੇ ਨਾਲ ਆਲੂ ਬੈਂਗਣ ਦਾ ਸਾਲਣ ਬਣਾ ਲਓ ਜੀ ਅਸੀਂ ਵੀ ਜਿਹੜਾ ਨਾ ਚੱਲੇ ਸੀ ਸ਼ਹਿਰ ਲੇਕਿਨ ਬੱਦਲ ਜਿਹੜਾ ਨਾ ਕਾਫੀ ਸਾਰਾ ਜਿਹੜਾ ਨਾ ਆ ਗਿਆ ਹੁਣ ਬੱਦਲ ਦਾ ਜਿਹੜਾ ਇੰਤਜ਼ਾਰ ਕਰਾਂਗੇ ਫਿਰ ਜਿਹੜਾ ਜਾਵਾਂਗੇ ਮੈਂ ਤਾਂ ਕਿ ਪਹਿਲੇ ਜਿਹਾ ਥੋੜ੍ਹਾ ਜਿਹਾ ਬੱਦਲ ਆ ਲੇਕਿਨ ਕਾਫੀ ਸਾਰੇ ਜਿਹੜਾ ਲੱਕੜਾਂ ਵਗੈਰਾ ਜਿਹੜੀ ਨੂੰ ਪਹੁੰਚ ਕੇ ਰੱਖ ਲਓ ਜਲਦੀ ਨਾ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਨੇ ਠੀਕ ਹੈ ਨਾ ਹਾਂ ਛਾਪਰ ਚੁੱਕੇ ਚੱਲ ਛਾਪਰ ਜਿਹਾ ਹੋਈ ਤਾਂ ਆਣ ਲਓ ਔਰ ਡੋਗ ਨੂੰ ਤੂੰ ਉਠਾ ਦਿਓ ਤਾਂ ਨਿਜਾ ਫਾਤਮ ਨੂੰ ਉੱਪਰ ਬਿਠਾ ਦਿਓ ਔਰ ਬੱਦਲ ਕਾਫੀ ਸਾਰਾ ਮੌਸਮ ਜਿਹੜਾ ਨਾ ਬੜਾ ਪਿਆਰਾ ਠੰਡਾ ਮੌਸਮ ਜਿਹੜਾ ਨਾ ਬਣ ਗਿਆ ਅੱਗੇ ਮੈਂ ਤੰਦੂਰ ਜਿਹੜਾ ਨਾ ਆਪਣਾ ਮੂੰਹ ਵਾਢ ਕੇ ਬਾਹਰ ਰੱਖੂ ਸੀ ਲੇਕਿਨ ਹੁਣ ਇੱਥੇ ਹੀ ਛਾਪਰ ਦੇ ਦੀ ਉੱਪਰ ਹੈ ਔਰ ਹਵਾ ਬੜੀ ਤੇਜ਼ ਔਰ ਠੰਡੀ ਜਿਹੜਾ ਛੋਟੀ ਨਿਕਲ ਜਾਏਗੀ ਰੰਬਾ ਲਾਇਆ ਹੋ ਚੈੱਕ ਕਰੋ ਠੀਕ ਹੋ ਗਿਆ ਛਾਪਰ ਹੈ ਕੋਈ ਨਹੀਂ ਅੰਦਰ ਰੱਖ ਲਈ ਔਰ ਹਨੇਰੀ ਜੇ ਤੇਜ਼ ਹੋਇਆ ਹੀ ਆ ਬਾਰਿਸ਼ ਚ ਮਾਸ਼ਾਅੱਲਾ ਸਾਡਾ ਪਿੰਡ ਜਿਹੜਾ ਨਾ ਕਿਤਨਾ ਹੀ ਪਿਆਰਾ ਲੱਗ ਰਿਹਾ ਮਾਸ਼ਾਅੱਲਾ ਕੀ ਬਾਤ ਚਲੋ ਗਾਰਡਨ ਮੈਂ ਸਹਿਰਾ ਪਰ ਉਹ ਆਪਾਂ ਦੋਵੇਂ ਚੀਜ਼ਾਂ ਗੜਨੀਆਂ ਸੀ ਮੇਰੇ ਤਾਂ ਜ਼ਿਹਨ 'ਚ ਨਹੀਂ ਰਿਹਾ ਕੰਮ ਇੰਨਾ ਹੁੰਦਾ ਇੱਕ ਤਾਂ ਐਲੋਵੇਰਾ ਦਾ ਬੂਟਾ ਜਿਹੜਾ ਨਾ ਇਹ ਗੜਨਾ ਸੀ ਔਰ ਦੂਸਰਾ ਜਿਹੜਾ ਨਾ ਆਲੂ ਤੀਸਰਾ ਆਲੂ ਕਿੱਥੇ ਗਿਆ ਆਲੂ ਫੁੱਟੇ ਹੋਏ ਸੀ ਗੜਨੇ ਸੀ ਔਰ ਇੰਨਾ ਫਰਕ ਪਿਆ ਵੇਖ ਲਾ ਬਾਰਿਸ਼ ਦਾ ਕਿਸ ਤਰ੍ਹਾਂ ਜਿਹੜਾ ਨਾ ਫੁੱਟ ਰਿਹਾ ਫੋਟਾ ਕਿਵੇਂ ਚਾ ਰਿਹਾ ਇਹ ਬਾਰਿਸ਼ ਦੀ ਵਜ੍ਹਾ ਤੋਂ ਇਨਸ਼ਾਅੱਲਾ ਫਾੜੇ ਜੇ ਹੁਣ ਲਵੇਗਾ ਅੱਗੇ ਹੁਣ ਸਰਦੀਆਂ 'ਚ ਮੌਸਮੀ ਲੱਗਦੇ ਨੇ ਫਿਰ ਗਰਮੀਆਂ 'ਚ ਆਉਂਦੇ ਨੇ ਫਲੂਟਰ ਜੀ ਹੁਣ ਸਾਰਿਆਂ ਤੋਂ ਪਹਿਲੇ ਜਿਹੜਾ ਅਸੀਂ ਕਾਜਲੇ ਵੀ ਤੰਦੂਰ ਔਰ ਬੈ ਪਹਿਲੇ ਛੋਟੀ ਤੰਦੂਰੀ ਕੱਢ ਲਿਆ ਸੀ ਚਲੋ ਕਾਜਲੇ ਵੀ ਅੰਦਰ ਰੱਖਾਂਗੇ ਉੱਪਰ ਤੋਂ ਰੋਟੀ ਨਹੀਂ ਆਵੇ ਨਾ ਔਰ ਗੱਲੇ ਜਿਹੜੇ ਅਸੀਂ ਉਹ ਰੱਖ ਲਵੀ ਪਾਣੀ ਵਾਲਾ ਕੂਲਰ ਜਿਹੜਾ ਅੰਦਰ ਉਹ ਅਸੀਂ ਜਿਹੜਾ ਰੱਖ ਲਵੀ ਕੰਮ ਕਾਫੀ ਸਾਰਾ ਤੇ ਫਿਰ ਜੇ ਚੱਲੇ ਅਸੀਂ ਅੰਮੀ ਅੱਬੂ ਰਾਂ ਬੱਦਲ ਹੈ ਤਾਂ ਸਹੀ ਕਾਫੀ ਸਾਰਾ ਲੇਕਿਨ ਮੈਂ ਤਾਂ ਬਾਰਿਸ਼ ਨਹੀਂ ਆਵੇਗੀ ਹੈ ਨਾ ਹੈ ਤਾਂ ਬੱਦਲ ਇੱਧਰ ਸਾਡੇ ਬਹੁਤ ਜ਼ਿਆਦਾ ਆ ਗਿਆ ਨਹੀਂ ਆਵੇਗੀ ਤੇ ਲੇਕਿਨ ਇਨ ਸ਼ਾਅੱਲਾ ਸਾਰਿਆਂ ਪਹਿਲੇ ਗੱਲੇ ਰੱਖ ਲਈਏ ਆਪੇ ਕਰ ਲਈ ਸਾ ਅੱਗੇ ਬੜਾ ਤੂੰ ਕਜਵੈਂਦੀ ਰਹਿੰਦੀ ਮੈਨੂੰ ਤੰਦੂਰ ਥੋੜੇ ਬਹੁਤ ਜਿਹੜੇ ਨਾ ਤਜੀਕ ਹੈ ਨਾ ਨਹੀਂ ਬਹੁਤ ਨੇ
ਜੀ ਇਧਰਲੀ ਤੰਦੂਰੀ ਜਿਹੜੀ ਨਾ ਛੋਟੀ ਉਹ ਵੀ ਜਿਹੜੀ ਨਾ ਕੱਢ ਕੇ ਅੰਦਰ ਜਿਹੜੀ ਨਾ ਰੱਖ ਲਈ ਮੈਂ ਆਖਿਆ ਸੀ ਜੇ ਉਧਰ ਸ਼ਹਿਰ ਚਲੇ ਜੇ ਵੀ ਬਾਰਿਸ਼ ਆਵੇ ਉਹਨੂੰ ਤੰਦੂਰੀ ਜਿਹੜੀ ਨਾ ਭੇਜਣਾ ਜਾਵੇ ਤੇ ਇਨਸ਼ਾਅੱਲਾ ਸੁਣੇ ਲੰਮ ਯਾਦ ਕਰਕੇ ਚੱਲਨੇ ਆ ਔਰ ਦੁਆ ਕਰਿਆ ਬਾਰਿਸ਼ ਸਾਡੇ ਆਂਦੇ ਜਾਂਦੇ ਤੱਕਰ ਜਿਹੜੀ ਨਾ ਆਵੇ ਕਿਉਂਕਿ ਬੱਚੇ ਜਿਹੜੇ ਕਹਿੰਦਾ ਨਾਲ ਨੇ ਤੇ ਇਨਸ਼ਾਅੱਲਾ ਉੱਥੇ ਪਹੁੰਚ ਕੇ ਫਿਰ ਗੱਲ ਹੋਵੇਗੀ ਤੇ ਮਾਸ਼ਾਅੱਲਾ ਜੇ ਮੈਂ ਇੱਥੇ ਸ਼ਹਿਰ ਤੋਂ ਨਹੀਂ ਜੇ ਨਾ ਪਹੁੰਚ ਕੇ ਜਿਹੜੀ ਪਰ ਆਮਨਾ ਜੀ ਵੀ ਉਹ ਸਾਹਮਣੇ ਖੜੀ ਹੈ ਅਸਲਾਮ ਅਲੈਕੁਮ ਆ ਜਾ ਚੱਲ ਲਓ ਥੱਲੇ ਔਰ ਜੇ ਇਨਸ਼ਾਅੱਲਾ ਘਰੇ ਪਹੁੰਚ ਕੇ ਫਿਰ ਗੱਲ ठंडे ठंडे मौसम में चावण दे ਹਾਂਜੀ ਤੇ ਅੰਮੀ ਪੂਰਾ ਹੋ ਕੇ ਹੁਣ ਅਸੀਂ ਜੇ ਚੱਲੇ ਹਾਂ ਘਰ ਵਾਪਸ ਔਰ ਇੱਧਰੋਂ ਜੇ ਨਾ ਆਇਆ ਪਿੰਡ ਵਾਲੀ ਸਾਈਡ ਵੱਲੋਂ ਕਿਉਂਕਿ ਬੇਗਮ ਸਾਹਿਬ ਉਹਨਾਂ ਨੇ ਕਿਹਾ ਕਿ ਸਿਸਟਰ ਨੇ ਜੇ ਇਹਨਾਂ ਨੇ ਬੇਗਮ ਸਾਹਿਬ ਸਿਸਟਰ ਉਹਨਾਂ ਨੇ ਕਾਫੀ ਸਾਰੇ ਪਿੰਡ ਹੋ ਕੇ ਮਤਲਬ ਬਿਨਾਂ ਢੇਡ ਹੋ ਗਿਆ ਗਿਆ ਉੱਧਰੋਂ ਜੇ ਇਹਨਾਂ ਹੋ ਲਈਏ ਤੇ ਅਸੀਂ ਜੇ ਇਹਨਾਂ ਪਿਛਲੇ ਰਾਤ ਆ ਰਹੇ ਹਾਂ ਔਰ ਮਾਸ਼ਾ ਅੱਲਾ ਔਰ ਬਾਰਿਸ਼ਾਂ ਦੇ ਨਾਲ ਨਾ ਸਬਜ਼ਾ ਹੀ ਸਬਜ਼ਾ ਔਰ ਕਿਤਨਾ ਪਿਆਰਾ ਜਿਹਾ ਇਹਨਾਂ ਪਿੰਡ ਲੱਗ ਰਿਹਾ ਕਿਆ ਬਾਤ ਮੈਂ ਕਿਹਾ ਪੂਰਾ ਪਿੰਡ ਜੇ ਇਹਨਾਂ ਸਾਰੇ ਬਹਿਣ ਬਹਿਣ ਦਿਖਾ ਦੇ ਜੀ ਜੀ ਔਰ ਲੀਮਾ ਸਾਦੀ ਜੇ ਇਹਨਾਂ ਬੁਲਾ ਰਹੀ ਆ ਨਿਜਾ ਫਾਤਮਾ ਔਰ ਛਲੀਆਂ ਜੇ ਇਹਨਾਂ ਲੱਗੀਆਂ ਹੋਈਆਂ ਨੇ ਹਾਂਜੀ ਤੇ ਇੱਥੇ ਜਿਹੜਾ ਪਿੰਡ ਬੇਗਮ ਸਾਹਿਬ ਹੋਰ ਉਹਦੀ ਸਿਸਟਰ ਦੇ ਘਰੇ ਜਿਹੜਾ ਨਾ ਪਹੁੰਚ ਗਏ ਇੱਥੇ ਹੁਣ 10 ਇੱਕ ਮਿੰਟ ਜਿਹੜਾ ਨਾ ਹੋ ਕੇ ਫਿਰ ਜਿਹੜਾ ਨਾ ਅਸੀਂ ਚੱਲਦੇ ਹਾਂ ਘਰੇ ਤੇ ਇਨਸ਼ਾਅੱਲਾ ਘਰੇ ਪਹੁੰਚ ਕੇ ਫਿਰ ਤੁਹਾਡੇ ਨਾਲ ਗੱਲ ਹੋਏਗੀ ਹਾਂਜੀ ਤਾਂ ਅਲਹਮਦੁਲਿਲਾ ਘਰ ਜਿਹੜਾ ਨਾ ਪਹੁੰਚ ਕੇ ਔਰ ਪਹਿਲੇ ਤਾਂ ਜਿਹੜਾ ਅਸੀਂ ਬਣਾਉਣ ਲੱਗੇ ਸੀ ਰੋਟੀ ਸਾਲਣ ਲੇਕਿਨ ਮੌਸਮ ਹੀ ਜਿਹੜਾ ਖਰਾਬ ਹੈ ਬੇਗਮ ਸਾਹਿਬ ਕਹਿ ਰਹੀ ਥੋੜ੍ਹਾ ਜਲਦੀ ਹੋ ਜਾਵਾਂਗੇ ਆਪਾਂ ਆਲੂ ਵਾਲਾ ਜਿਹੜਾ ਨਾ ਪੁਲਾਓ ਉਹ ਬਣਾ ਲੈਂਦੇ ਹਾਂ ਮੈਂ ਚੱਲਿਆ ਹੁਣ ਦੁਕਾਨ ਤੇ ਸਭ ਤੋਂ ਪਹਿਲੇ ਜਿਹੜਾ ਲੈ ਆਉਣਾ ਅੱਧਾ ਕਿਲੋ ਜਿਹੜਾ ਚਾਵਲ ਲੈ ਆਉਣਾ ਨਾਲ ਜਿਹੜਾ ਨਾ ਨਮਕ ਖਤਮ ਹੋਇਆ ਨਮਕ ਜਿਹੜਾ ਨਾ ਉਹ ਲੈ ਆਉਣੇ ਆ ਅੱਛਾ ਚੀਨੀ ਘਿਓ ਵਗੈਰਾ ਪਿਆ ਸਵੇਰੇ ਦਾ ਰਸ ਵਗੈਰਾ ਜੋ ਪਿਆ ਰਸ ਕੋਈ ਨਹੀਂ ਪੈਣ ਚਲੋ ਠੀਕ ਹੈ ਰਸਾਂ ਦਾ ਪੈਕਟ ਜਿਹੜਾ ਨਾ ਉਹ ਵੀ ਲਈ ਆਵਾਂਗੇ ਔਰ ਚਾਵਲ ਵੀ ਲੈ ਆਉਂਦੇ ਹਾਂ ਜੀ ਤਾਂ ਸਮਾਨ ਜਿਹੜਾ ਲੈ ਕੇ ਮੈਂ ਆ ਗਿਆ ਰਸਾਂ ਦਾ ਪੈਕਟ ਵੀ ਔਰ ਅੰਡੇ ਵੀ ਜਿਹੜੇ ਸਵੇਰ ਵਾਸਤੇ ਲੈ ਕੇ ਆ ਗਿਆ ਔਰ ਚਾਵਲ ਵੀ ਅੱਧਾ ਕਿਲੋ ਔਰ ਨਮਕ ਜਿਹੜਾ ਨਾ ਮੈਂ ਬੋਲਿਆ ਉਹ ਜ਼ਰੂਰੀ ਹੈ ਲੈਣਾ ਹਾਂ ਨਹੀਂ ਲੈ ਆਉਂਦੇ ਹਾਂ ਮਿੱਠੇ ਆਲੂ ਹੋਣੇ ਨੂੰ ਉਹਦੇ ਨਾਲ ਚੋਣ ਜ਼ਾਇਕਾ ਬਣ ਜਾਂਦਾ ਐਵੇਂ ਨਾ ਰਸ ਕੱਢ ਕੇ ਦੇ ਦਿਓ ਹੋਰ ਜੀ ਮੈਂ ਨਮਕ ਲਈ ਆਵਾਂ ਨਮਕ ਜਿਹੜਾ ਮੈਂ ਬੋਲਿਆ ਜੀ ਤੇ ਨਮਕ ਜਿਹੜਾ ਲੈ ਕੇ ਆ ਗਏ ਔਰ ਅੱਜ ਦੇ ਅਲਾ ਵਿਲਾਗ ਵੀ ਜਿਹੜਾ ਕਰ ਰਹੇ ਇੱਥੇ ਖਤਮ ਇਨਸ਼ਾਅੱਲਾ ਮਿਲਨੇ ਆ ਕਿ ਸਨੈਕਸ ਵਿੱਚ ਤੱਚੇ ਵਿਲਾਗ ਦੇ ਵਿੱਚ ਮੈਂ ਹੁਣ ਸਾਰਿਆਂ ਨੂੰ ਪਹਿਲੇ ਜਿਹੜਾ ਪੈਕਟ ਜਿਹੜਾ ਕੱਲ੍ਹ ਰੱਖਿਆ ਆਲੂਆਂ ਦਾ ਉਹ ਜਿਹੜਾ ਦੋ ਲਵਾਂ ਤੇ ਇਨਸ਼ਾਅੱਲਾ ਆਪਣਾ ਢੇਰ ਸਾਰਾ ਖਿਆਲ ਰੱਖਿਆ ਜੀ ਦੁਆਵਾਂ 'ਚ ਯਾਦ ਰੱਖਿਆ ਜੀ ਔਰ ਮਾਸ਼ਾਅੱਲਾ ਮੌਸਮ ਦੀ ਤਾਂ ਫਿਰ ਕਿਆ ਬਾਤ ਹੈ ਬੱਦਲ ਕਿੰਨਾ ਜ਼ਿਆਦਾ ਬਣਿਆ ਔਰ ਬਿਲਕੁਲ ਬੱਦਲ ਵਗੈਰਾ ਕੋਈ ਨਾ ਮੈਨੂੰ ਮੈਂ ਆ ਲੈ ਪਾਤੀ ਸੀ ਕਿ ਬੱਦਲ ਆ ਗਿਆ ਬੱਦਲ ਆ ਗਿਆ ਇਸ ਵਜ੍ਹਾ ਤੋਂ ਜਿਹੜਾ ਬੱਦਲ ਫਿਰ ਜਿਹੜਾ ਚਲਾ ਗਿਆ ਲੇਕਿਨ ਠੰਡੀ ਹਵਾ ਬਹੁਤ ਚੱਲ ਰਹੀ ਨੇੜੇ ਤੇੜੇ ਜਿਹੜੇ ਨਾ ਬਾਰਿਸ਼ ਹੋਈ ਆ ਰਾਤ ਨੂੰ ਸ਼ਾਇਦ ਬਾਰਿਸ਼ ਵਗੈਰਾ ਜਿਹੜੀ ਨਾ ਆਵੇਗੀ ਤੇ ਇਨਸ਼ਾਅੱਲਾ ਇਹਨਾਂ ਦੁਆਵਾਂ ਦੇ ਜ਼ਿਆਦਾ ਤੌਰ ਮੈਂ ਜਿਹੜਾ ਨਾ ਕੱਲ੍ਹ ਦਾ ਵੇਖ ਲਓ ਇਹ ਵਾਲੀ ਚੀਜ਼ ਜਿਹੜੇ ਨਾ ਖਟ ਕੇ ਲਾਉਣ ਲੱਗੇ ਤੋ ਔਰ ਇਹਨੂੰ ਕੀ ਚੀਜ਼ ਪੈ ਗਈ ਇਹ ਜਿਹੜਾ ਨਾ ਮਤਲਬ ਕਿ ਫੁੱਟਿਆ ਫੁਟਾਇਆ ਮੁਰਝਾ ਗਿਆ ਹੈ ਥੱਲੋਂ ਕੀੜੀ ਪਈ ਆ ਕੀ ਚੱਕਰ ਲੱਗਿਆ ਕੋਈ ਸਮਝ ਵਿੱਚ ਗੱਲ ਕਾ ਹੀ ਨਹੀਂ ਕਿਉਂਕਿ ਆਹ ਵੇਖੋ ਨਾ ਫੁੱਟ ਰਿਹਾ ਸੀ ਫੁੱਲ ਲੈ ਰਿਹਾ ਸੀ ਉਸ ਤੋਂ ਬਾਅਦ ਜਿਹੜਾ ਸੁੱਕ ਗਿਆ ਬਾਰਿਸ਼ ਤੋਂ ਬਾਅਦ ਬਾਕੀ ਬੂਟੇ ਤਾਂ ਸਾਰੇ ਗਰੋ ਕਰ ਰਹੇ ਲੇਕਿਨ ਉਹ ਵਾਲਾ ਜਿਹੜਾ ਬਾਰਿਸ਼ ਅਚਾਨਕ ਸੁੱਕ ਗਿਆ ਪਤਾ ਨਹੀਂ ਕੀ ਚੱਕਰ ਲੱਗਿਆ ਚਲੋ ਫਿਰ ਔਰ ਇਹਨਾਂ ਫੁੱਲਾਂ ਦੀ ਤਾਂ ਮਾਸ਼ਾਅੱਲਾ ਤਾਰੀਫ ਕਰਨੀ ਫਿਰ ਬਣਦੀ ਆ ਔਰ ਇਹ ਵੀ ਨਿਰੇ ਗੁੱਛਿਆਂ ਨਾਲ ਜਿਹੜੇ ਨਾ ਖੇਡ ਰਹੇ ਤੇ ਇਨਸ਼ਾਅੱਲਾ ਇਹਨਾਂ ਦੁਆਵਾਂ ਨਾਲ ਦਿਓ ਇਜਾਜ਼ਤ ਅੱਲਾਹ ਹਾਫਿਜ਼।